मम्मी की गल, फिर बुखार हो गया थोनू? नहीं पता, अगे नालों तो मैं ठीक हाँ। कितने फिर बुखार हो गया? मैं थोड़े वास्ते लैची वाली चाह बना के लेके आई हाँ, पी के दसो किवें बनी है, गर्म हाँ ध्यान नाल। तू तो पहला भी स्वाद बनाउंदी सीगी, ते ब्याह तो बाद भी चाह स्वाद ही बनाउंदी है पुत्त, मैनूं पता तेरे बारे। फिर भी पी के तो दसो ना। बहुत स्वाद है पुत्त, मैं तो चाह पी के ना मेरे दुख ही भुल गई। सच पुत्त? हाँ मम्मी। पुछना भुल गई, मैं ते तू पुछे नहीं, सॉरी करके मैं रहनी है ब्याह तो बाद। हाँ मम्मी जी, ये मैनूं बहुत खुश रखदे ने, तुसीं इन्नी टेंशन ना लिया करो मेरी। पुत्त टेंशन तो हो ही जाती है, तू मेरी कली कली धी हैगी, हमेशा खुश रहे पुत्त, मैनू तो यही फिक्र रहता तेरा, मेरी धी खुश चाहती है। चल चंगा मम्मी, तू चाह पी ला, मैं रोटी बना दा, फिर तेने दवाई भी खानी है। चंगा पुत्त बैठा ला, तू परमात्मा मेरी धी खुश ही रखी, मेरी धी सहुरे घर भी बहुत सौखी रहे, ते मेरी भी आत्मा सौखी रहूगी। मैं हुण बीमार हां, मैं ठीक हो जा छेती छेती। ओ हरमन पुत, किवें आ? हां जी बापू जी। किवें आ तेरा कामकार? कामकार वधिया चली जांदा बापू जी। अजकल तो कम तो बड़ा ही दूर रहना, की गल है? नहीं नहीं बापू जी, कम च ही रहना, मैं दसो कोई गल सी? ओ मैं तो ऐ कहंदा सी पुत, भी तू जोत नूं कदों लैके आएगा हैं, ओदा तू जिगर ही नहीं कीता। ओ कोई ना बापू जी, ले आऊंगा, चल मैं देखदा कोई ना। पुत तू उन्हों ले आ, तेन तो पता ही है भी आप रोटी पानी दा बहुत औखा है। कोई ना बापू जी, मैं जाना फिर। आहो ले आ पुत। हाँ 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 ठीक है बापू जी, ठीक है। जदों भी मैं उन्हों कहना भी जोत नूं ले आ, ते गल कुछ समझदा नहीं गा, ते ना ही गौर करदा इस गल दी, पता नहीं की गल है, गल कोई सारी पिछों कोई होर ही ना कोई। राजी रहो भाई, राजी रहो, राजी रहो। की गल पुत, ऐतकी बड़े दिन लाते, ऐ तेरी माँ तो ठीक सी? हाँ जी बापू जी, मम्मी तो ठीक ने, बस मेरे बिना जी जा नहीं लाते, ता मैं दो दिन वध रह पी। चल कोई ना पुत, तेनू पता है भी तेरी सस तो है नहीं, ते हरमन का ब्याह भी मैं कल्ले नहीं कीता, ते पुत मैनू तो यह भी नहीं पता भी आने लगे नूं की देईदा, तो जान लगे की देईदा है। पुत मैं आपका पुत ही देता तेनू, तो हूँ तुम आपे समझो। बापू जी बाला ना सोचा करो, मैं सब समझती हाँ, ना इन्नी टेंशन ना लिया करो, ये घर तो हूँ मैं आप ही संभ लूंगी। हाँ ठीक है, तो ये हूँ तेरा घर है, तू आप ही संभ पुत। बापू टेंशन ना लिया कर, ठीक है। हाँ चलो पुत, तुम फिर आराम करो, जाकर सफर करके आ जाए। ठीक है बापू जी, ठीक है। लो हरमन दूध पी लो। जो तो मैं तेरे नाल एक गल करनी सी। हाँ जी पूछो, क्यों पूछना? मैं किधर तो देख रहा, तू मेरे कोल भी होके ना, तेरा ध्यान उठ ही रहता है, कोई ना कोई तो गल हैगी है। की दसा हूं थोनू, थोड़े ना व्याह तो करा लिया मैं, पर हले भी मेरा मन इत्थे लग नहीं रहा। कोई ना ना तू फिकर ना करया कर, ते नाले तू दुध क्यों नहीं पीता? मेरा मन नहीं कर रहा। पी लिया कर तू भी दुध, देख ला किवें कमजोर होई जांदी दिनों दिन। कोई गल नहीं, कल तो पी लिया करूंगी, तुसी इन्नी टेंशन ना लिया करो मेरी, तुसी दुध पी लो ते सो जाओ, पुत तेरा कम धंधा कैसे चलता पुत?
बापू काम धंधा तो वधिया चली जांदा ते मैं बाहर जाना काम लई अन्नी सिद्धी ओ होर बापू फिर जाना तो पऊगा ही ओ कुछ खा के नहीं रोटी रोटी बना लेने आ रोटी कित्थों बापू भाभी दा हजे सुत्ती पई है नहीं उठ गई होनी है ओ नहीं बापू उठी नहीं बाई तो मैं देखा सी खेत वग गया बाई तो अच्छा अच्छा हां ए करी तू बाहरों खा ली कुछ है ओ कोई ना बापू मैं आप ही खा लूं तू एवें ना फिक्र करया कर वाला चल देख तेरी मर्जी है फिर कोई ना बापू ते चल मैं चलदा ठीक है हां ठीक है ठीक है जो तो हूँ हो जा तैयार कितना टाइम लाता तेन भी पता मैं काम ते जाना तेन उधर दी उधर छड़ के ओहो जी हो तो रही है तैयार हूँ पांच मिनट तो दो मेनू तेरे पांच पांच मिनट का जीने घंटा लगा तू बस हो गई दो मिनट किधर तैयारी खिंची है भाई बापू जी बस कहते नहीं बस मैं जोत नूं इहदी मम्मी को छड़न जांदा सी आ थोड़े दिन हो गए वो तो जा के आई है अज फिर इहदी मां कोल छड़ के चले बापू जी मैं जाना सी दो दिन बाद काम ते मैं कहा चल जोत उठे रह जू इतने कली बचारी की करूँ चलो जो हम तो तैयारी कर ही ली है तो आपे रब भली करूंगा जी मैनू लगता बापू जी नाराज हो गए मेरे तो तू टेंशन ना ले कुछ नहीं बापू नाराज होगा तो तेन पता ही है नाले भी नाले मेरा कले का इतने की जी लगता वो तो ठीक है पर बापू जी जे बापू जी कहते ना मैं नहीं जाती रहन तो नहीं तेनू पता मैं दो दिन बाहर जा रहे हैं चल जो तू उसे दो दिन लाएगी बेच ही सुनता है तेन पता छोटा है तो है बापू को चलो आप ही देख लो चलिए फिर आप चल चलिए मैं आप ही समझा दूँ बापू तू टेंशन ना ले ठीक है चल चलिए सारा दिन काम करती रहनी है थक जाती होएगी वो माड़ा मोटा आराम भी कर लिया कर जो असि आए थे ना उदो भी तू तो कम से लगी पई सी तो थक तो मैं जानी हाँ पर तेरे बाप के जान तो बाद ना मेरे एको तो सहारा सी तू पर तेनू व्याह के ता मेरी जान जी सौखी हो गई ते नाले पुत रोज ना सहरे तू आया कर सहरे का भी ध्यान रखा कर जे मैंने जरूरत हो मैं तेन मिलन आ जा करूँ लो मम्मी जी जो तो साढ़े घर ने कोई कुछ कहना इन्हू इतों आने तो तुम क्यों इन टेंशन लेने माड़ी माड़ी गल की मम्मी देख लो इन्होंने भी कहता भी सानू कोई चक्कर नहीं है भी इतने आ जाते नाले मैं उत्थे बहुत खुश हाँ मैं तो एक बार कहनी हाँ भी मेरा मम्मी मिलन जी करता ये तो मिनटा च मैं इतने ले आते हैं तुम उही सोची जाने पुत वो गल तो ठीक है आने जाने वाली पर मैं तेन ऐ कहनी हाँ इस घर नालों उस घर की ज्यादा फिक्र कर तू उत्थे खुश रहा कर हुण मेरा की है का मैं तो जो मर्जी पका ला खा ला पर मैं तो तैनू खुश देखना चाहनी है कि भी तू खुश रह तेरा बोझ सी मेरे सिर ते वो लै गया हुण तो मैं जो मर्जी अखा मीच जा गल्ला करी जांदे तुसी मैं नहीं थोनू बुलाना बेशक मेरा विआह हो गया पर हले भी मैं सब तो वध थोड़े ही करदी आ देख मम्मी जो तो सही तो कही जाती है गल तो नाले आ देख तू माड़ी नाले मूँह उतर गया पता तेन कि प्यार कर दी है पुत मैं किधरे नहीं मरने लगी मैं ता तेरे वास्ते हमेशा ही जल्दी रहूंगी चल मम्मी तुसी करो गल मैं लेट हो जाना मैं काम से जाने हाँ पुत जाओ तुसी चंगा जी ध्यान ना जायो मैं ता ध्यान ना ही जाऊं तू भी मम्मी का ध्यान रखी हाँ जी हाँ चलो ठीक है जब मैं आना मैं थोड़ा फोन कर दूंगी ठीक है तुसी आके ले जाओ मैनू फोन कर दी मैं तुम्हें ले लूंगी ठीक है ठीक है जी पुत्र तेनू कुछ कह दिया तो नहीं उठे नहीं नहीं मम्मी मेरे तो उठे बहुत ज्यादा प्यार कर देने सारे तेरे बापू जी ठीक रहते ना हाँ जी हाँ सारे वधिया चल पुत्र मैनू तो ना तेनू खुश देख के मेरा तो काला जा जा ठर जाता भी मेरी धी सौखी है मैं पहला सौखी है चल चंगा मम्मी ਸਤਿ ਸ਼੍ਰੀ ਅਕਾਲ ਬਾਪੂ ਸਤਿ ਸ਼੍ਰੀ ਅਕਾਲ ਕਿਵੇਂ ਪੁੱਤ ਬੈਠਾ ਉਹੀ ਬਹਿ ਗਿਆ ਸੀ ਬਾਪੂ ਮੈਂ ਤਾਂ ਤੇਰਾ ਮੂੰਹ ਜਿਹਾ ਉਤਰਿਆ ਜਾ ਪਿਆ ਲੱਗੀ ਗੱਲ ਉਤਰਿਆ ਕਰਨ ਬਾਪੂ ਜਿੱਥੇ ਮੈਂ ਕੰਮ ਤੇ ਗਿਆ ਸੀਗਾ ਉਹ ਕੰਮ ਮੈਨੂੰ ਵਧੀਆ ਨਹੀਂ ਲੱਗਿਆ ਤ
ਉਹ ਕੋਈ ਨਾ ਬਾਪੂ ਕਰਾ ਲੂੰਗਾ ਵਿਆਹ ਆ ਮਾੜਾ ਜਿਹਾ ਮੈਨੂੰ ਕੰਮ ਕਾਰ ਸੈੱਟ ਕਰ ਲੈਂਦੇ ਜਦੋਂ ਤੂੰ ਕਹੇਗਾ ਉਦੋਂ ਹੀ ਕਰਾ ਲੂੰਗਾ ਵਿਆਹ ਹਾਂ ਪੁੱਤ ਤੇਰਾ ਵੀ ਵਿਆਹ ਕਰੂੰਗਾ ਉਹ ਵੱਡੇ ਨੂੰ ਪਤਾ ਨਹੀਂ ਕੀ ਗੱਲ ਹੈ ਉਹ ਦੋਨੇ ਆਪਸ ਵਿੱਚ ਲੜਦੇ ਰਹਿੰਦੇ ਇਕੱਠੇ ਹੀ ਨਹੀਂ ਰਹਿੰਦੇ ਉਹ ਬਾਪੂ ਤੂੰ ਫਿਕਰ ਨਾ ਕਰਿਆ ਕਰ ਉਹਨਾਂ ਬਾਰੇ ਕੋਈ ਨਾ ਜਿਵੇਂ ਚੱਲੀ ਜਾਂਦਾ ਠੀਕ ਹੈ ਨਾ ਪੁੱਤ ਤੈਨੂੰ ਉਹਨਾਂ ਬਾਰੇ ਪਤਾ ਕੁਛ ਨਾ ਬਾਪੂ ਮੈਨੂੰ ਤਾਂ ਨਹੀਂ ਕੁਛ ਪਤਾ ਨਾ ਹੀ ਕਦੇ ਭਾਬੀ ਨੇ ਜ਼ਿਕਰ ਕਰਿਆ ਤੇ ਵੀਰੇ ਨੇ ਤਾਂ ਕਰਨੇ ਕੀ ਹੈ ਤੈਨੂੰ ਪਤਾ ਹੀ ਹੈ ਚੱਲ ਫਿਰ ਮੈਂ ਇਹ ਗੱਲ ਕਰ ਦਊਂਗਾ ਹਾਂ ਕੋਈ ਨਾ ਬਾਪੂ ਬਾਪੂ ਯਾਰ ਫਿਕਰ ਕਰੀ ਜਾਂਦਾ ਰਹਿੰਦਾ ਉਹਨੂੰ ਵੀਰੇ ਨੂੰ ਚਾਹੀਦਾ ਮਾੜਾ ਮੋਟਾ ਦੇਖੇ ਯਾਰ ਕੁਛ ਸਰੇ ਹੀ ਪਿਆ ਉਹਦਾ ਵੀ ਹੈਲੋ ਬਾਪੂ ਜੀ ਚਾਹ ਠੀਕ ਹੈ ਪੁੱਤ ਬੈਠ ਇੱਥੇ ਮੈਂ ਤੈਨੂੰ ਕੋਈ ਗੱਲ ਪੁੱਛਣੀ ਸੀ ਹਾਂਜੀ ਬਾਪੂ ਜੀ ਪੁੱਛੋ ਕੀ ਪੁੱਛਣਾ ਜਗਨੂੰ ਦੀ ਤੂੰ ਵਿਆਹ ਕੇ ਆਈ ਹੈ ਪੁੱਤ ਇਸ ਘਰ 'ਚ ਤੂੰ ਉਦਾਸ ਜੀ ਰਹਿਣੀ ਹੈ ਜ਼ਿਆਦਾਤਰ ਪੇਕੇ ਹੀ ਰਹਿਣੀ ਹੈ ਕੀ ਗੱਲ ਇਸ ਘਰ 'ਚ ਤੇਰਾ ਜੀ ਨਹੀਂ ਲੱਗਦਾ ਪੁੱਤ ਹਾਂ ਜੇ ਕੁਛ ਹਰਮਨ ਕਹਿੰਦਾ ਤਾਂ ਮੈਨੂੰ ਦੱਸ ਮੈਂ ਤੇਰੀ ਹਰੇਕ ਤਰ੍ਹਾਂ ਦੀ ਮਦਦ ਕਰੂੰਗਾ ਪੁੱਤ ਤੂੰ ਮੇਰੀ ਧੀ ਹੈ ਨਹੀਂ ਨਹੀਂ ਬਾਪੂ ਜੀ ਇੱਦਾਂ ਹੀ ਤਾਂ ਕੋਈ ਗੱਲ ਨਹੀਂ ਤੁਸੀਂ ਉਹੀ ਟੈਨਸ਼ਨ ਲਈ ਜਾਂਦੇ ਹੋ ਇੰਨਾ ਨਾ ਸੋਚਿਆ ਕਰੋ ਫਿਰ ਵੀ ਪੁੱਤ ਸੋਚਣ ਨੂੰ ਮਜਬੂਰ ਹੋ ਗਿਆ ਤੂੰ ਜ਼ਿਆਦਾਤਰ ਉਦਾਸ ਜੀ ਰਹਿੰਦੀ ਹੈ ਪਰ ਕਿਉਂ ਬਾਪੂ ਜੀ ਨਾਲੇ ਪੁੱਤ ਤੈਨੂੰ ਪਤਾ ਹੀ ਹੈ ਇਸ ਘਰ 'ਚ ਕੋਈ ਔਰਤ ਨਹੀਂ ਹੈ ਹੈ ਤੂੰ ਮੈਨੂੰ ਆਪਦਾ ਪਿਓ ਸਮਝ ਹਾਂ ਜੇ ਕੋਈ ਹਰਮਨ ਕੁਛ ਕਹਿੰਦਾ ਤਾਂ ਮੈਨੂੰ ਦੱਸ ਹੈ ਮੈਂ ਤੇਰੀ ਹਰੇਕ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹਾਂ ਪੁੱਤ ਬਾਪੂ ਜੀ ਮੈਂ ਤੁਹਾਨੂੰ ਆਪਦਾ ਪਿਓ ਹੀ ਸਮਝਦੀ ਹਾਂ ਮੈਂ ਤੁਹਾਡੇ ਤੋਂ ਕਿਉਂ ਗੱਲ ਕੋਈ ਲੁਕਾਉਂਗੀ ਨਾਲੇ ਹਰਮਨ ਮੈਨੂੰ ਪੂਰਾ ਖੁਸ਼ ਰੱਖਦੇ ਨੇ ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਜਿਵੇਂ ਦੀ ਤੁਸੀਂ ਸੋਚ ਰਹੇ ਹੋ ਤੁਸੀਂ ਬਹੁਤ ਟੈਨਸ਼ਨ ਨਾ ਲਿਆ ਕਰੋ ਠੀਕ ਹੈ ਚਾਹ ਪੀਓ ਮੈਂ ਰੋਟੀ ਲਾਉਣੀ ਹੈ ਤੁਹਾਡੇ ਵਾਸਤੇ ਹਰਮਨ ਹਾਂ ਜੋਤ ਤੁਸੀਂ ਮੇਰੀ ਗੱਲ ਬਾਰੇ ਸੋਚਿਆ ਕੁਛ ਜੋ ਮੈਂ ਤੁਹਾਨੂੰ ਕਿਹਾ ਸੀ ਹਾਂ ਜੋਤ ਮੈਂ ਸੋਚਿਆ ਜਿਵੇਂ ਮੈਂ ਤੈਨੂੰ ਕਿਹਾ ਸੀ ਆਪਾਂ ਉਵੇਂ ਕਰ ਲੈਂਦੇ ਹਾਂ ਨਾਲੇ ਤੇਰੀ ਪਰੇਸ਼ਾਨੀ ਦੂਰ ਹੋ ਜੂ ਅਤੇ ਨਾਲੇ ਆਪਾਂ ਰਿਸ਼ਤੇਦਾਰਾਂ ਨੂੰ ਜਵਾਬ ਦਿੰਦੇ ਹੋ ਜਾਵਾਂਗੇ ਪਰ ਇਹ ਸਭ ਕੁਛ ਠੀਕ ਤਾਂ ਹੈਗਾ ਹਾਂ ਜੋਤ ਸਾਰਾ ਕੁਛ ਠੀਕ ਹੈ ਕੁਛ ਨਹੀਂ ਹੁੰਦਾ ਨਾਲੇ ਜੋਤ ਤੂੰ ਬਾਹਲਾ ਸੋਚਿਆ ਨਾ ਕਰ ਜੋਤ ਪੁੱਤ ਤੇਰੇ ਬਾਪੂ ਜੀ ਮੇਰੇ ਨਾਲ ਕੀ ਗੱਲ ਕਰਨਾ ਚਾਹੁੰਦੇ ਸੀਗੇ ਮੈਨੂੰ ਤਾਂ ਨਾ ਸੁਣ ਕੇ ਗੱਲ ਘਬਰਾਹਟ ਜੀ ਹੋਣ ਲੱਗ ਗਈ ਮੈਂ ਤਾਂ ਨਾ ਇਸ ਕਰਕੇ ਤੈਨੂੰ ਸਿਰਫ ਮਿਲਣ ਆਈ ਸੀ ਤੇ ਹੁਣ ਪੁੱਤ ਤੂੰ ਇੱਥੇ ਜੀ ਲਾਉਣਾ ਗਾ ਤੇ ਤੂੰ ਮੇਰੇ ਕੋਲ ਘੱਟ ਆਈ ਇਹਨਾਂ ਨੂੰ ਮੈਨੂੰ ਲੱਗਦਾ ਚੰਗਾ ਨਹੀਂ ਲੱਗਦਾ ਮੇਰੇ ਕੋਲ ਆਉਣਾ ਤੇਰਾ ਮੰਮੀ ਉਹ ਇਹ ਜੀ ਕੋਈ ਗੱਲ ਨਹੀਂ ਹੈਗੀ ਤੂੰ ਬਹੁਤਾ ਟੈਨਸ਼ਨ ਨਾ ਲੈ ਬਿਮਾਰ ਹੋ ਜਾਏਗੀ ਤੂੰ ਮਨ ਚਾਹੇ ਨਾ ਮਨ ਪੁੱਤ ਮੈਂ ਤੇਰੀ ਮਾਂ ਹੈ ਮੈਂ ਸਾਰਾ ਕੁਛ ਬੁੱਝ ਰਹੀ ਹਾਂ ਮੈਂ ਰਿਸ਼ਤੇ ਹੰਢਾਏ ਆ ਪੁੱਤ ਜੇ ਕੋਈ ਗੱਲ ਹੈਗੀ ਆ ਮੈਨੂੰ ਤੂੰ ਦੱਸ ਦੇ ਪੁੱਤ ਜੇ ਤੂੰ ਨਹੀਂ ਦੱਸਣਾ ਨਾ ਦੱਸ ਪਰ ਮੈਨੂੰ ਪਤਾ ਸਾਰਾ ਕੁਛ ਹੈਗਾ ਚੰਗਾ ਪੁੱਤ ਮੈਨੂੰ ਬਹੁਤ ਟਾਈਮ ਹੋ ਗਿਆ ਆਏ ਨੂੰ ਹੁਣ ਮੈਂ ਚੱਲਦੀ ਹਾਂ ਪਰ ਮੰਮੀ ਰਹਿ ਪੈਂਦੇ ਅੱਜ ਦਾ ਦਿਨ ਤਾਂ ਨਹੀਂ ਧੀਏ ਮੈਂ ਜਾਣਾ ਹੈ ਬਾਪੂ ਜੀ ਮੈਨੂੰ ਪਤਾ ਸੀ ਤੁਸੀਂ ਉਹ ਕੀ ਗੱਲ ਕਹਿਣਾ ਚਾਹੁੰਦੇ ਹੋ ਮੈਨੂੰ ਪਤਾ ਹੈ ਤੁਸੀਂ ਆਏ ਉਹਦੀ ਸ਼ਿਕਾਇਤ ਲਾਉਣੀ ਸੀ ਵੀ ਇੱਥੇ ਰਹਿਣਾ ਨਹੀਂ ਚਾਹੁੰਦੀ ਜੋਤ ਪਹਿਲਾਂ ਮੇਰੇ ਤੋਂ ਸੁਣੋ ਵੀ ਕੀ ਗੱਲ ਹੈ ਤਾਂ ਹੀ ਮੈਂ ਉਹਦੀ ਮੰਮੀ ਨਾਲ ਤੁਹਾਡੀ ਗੱਲ ਨਹੀਂ ਕਰਾਈ ਦੇਖ ਪੁੱਤ ਮੈਂ ਤੇਰਾ ਵਿਆਹ ਬਹੁਤ ਰੀਝਾਂ ਨਾਲ ਕੀਤਾ ਜਦ ਤੇਰੀ ਮਾਂ ਹੁੰਦੀ
ਤਾਂ ਉਹ ਪੁੱਛ ਲੈਂਦੀ ਵੀ ਤੁਹਾਡੇ 'ਚ ਕੀ ਚੱਲ ਰਿਹਾ। ਮੈਨੂੰ ਲੱਗਦਾ ਵੀ ਜੋਤ ਤੇਰੇ ਨਾਲ ਵਿਆਹ ਕਰਾ ਕੇ ਖੁਸ਼ ਨਹੀਂ ਰਹਿੰਦੀ। ਹੁਣ ਤਾਂ ਪਿੰਡ ਵਾਲੇ ਵੀ ਲੋਕ ਗੱਲਾਂ ਕਰਨ ਲੱਗ ਗਏ ਵੀ ਇਹ ਪੇਕੇ ਵੱਧ ਰਹਿੰਦੀ ਹੈ ਤੇ ਸਹੁਰੇ ਘੱਟ ਰਹਿੰਦੀ ਹੈ। ਬਾਪੂ ਜੀ ਉਹ ਪੂਰਾ ਖਿਆਲ ਰੱਖਦੇ ਆ ਘਰ ਦਾ, ਉਹਨੇ ਮੈਨੂੰ ਸਹੁੰ ਪਾਈ ਸੀ, ਮੈਂ ਤਾਂ ਕਰਕੇ ਇਹ ਗੱਲ ਲੁਕੋ ਰੱਖੀ ਸੀ ਤੁਹਾਡੇ ਤੋਂ। ਇਹ ਗੱਲ ਚੰਗੀ ਨਹੀਂ ਪੁੱਤਰ, ਜੋਤ ਆਪਣੀ ਮਾਂ ਦਾ ਹੀ ਖਿਆਲ ਕਰਦੀ ਹੈ ਪਰ ਇਸ ਘਰ ਦਾ ਨਹੀਂ ਕਰਦੀ। ਕੋਈ ਤੁਹਾਨੂੰ ਐਵੇਂ ਲੱਗਦਾ ਜੋਤ ਇਹ ਘਰ ਦਾ ਬਹੁਤ ਕਰਦੀ ਹੈ? ਜੋਤ ਦਾ ਵੀ ਇਸ ਘਰ ਪ੍ਰਤੀ ਫਰਜ਼ ਬਣਦਾ ਹੈ। ਮੈਂ ਅਸਲ ਗੱਲ ਜਾਣਨੀ ਚਾਹੁੰਦਾ ਪੁੱਤਰ। ਜੇ ਅਸਲ ਗੱਲ ਜਾਣਨਾ ਚਾਹੁੰਦਾ ਨਾ ਬਾਪੂ, ਆ ਚੱਲ ਮੇਰੇ ਨਾਲ, ਜੋਤ ਦੇ ਮੁਖੀ ਸੁਣ ਲਈ। ਚੱਲ ਪੁੱਤ। ਜੋਤ ਪੁੱਤ ਤੇਰੀ ਮਾਂ ਆਈ ਸੀ, ਤੂੰ ਮੇਰੀ ਗੱਲ ਨਹੀਂ ਕਰਾਈ, ਨਾ ਤੂੰ ਦੱਸਦੀ ਹੈ ਤੇ ਨਾ ਆਹ ਦੱਸਦਾ। ਪੁੱਤ ਮੇਰੇ ਕੋਲ ਤੇਰਾ ਉਦਾਸ ਚਿਹਰਾ ਦੇਖਿਆ ਨਹੀਂ ਜਾਂਦਾ, ਜੇ ਕੋਈ ਗੱਲ ਹੈ ਤਾਂ ਦੱਸੋ ਮੈਨੂੰ। ਬਾਪੂ ਜੀ ਤੁਹਾਨੂੰ ਕਿਵੇਂ ਦੱਸਾਂ ਮੈਂ, ਮੇਰੀ ਮੰਮੀ ਨਾ ਦਿਲ ਦੀ ਮਰੀਜ਼ ਨੇ, ਮੈਨੂੰ ਵੀ ਇਹ ਗੱਲ ਮੇਰੇ ਵਿਆਹ ਤੋਂ ਬਾਅਦ ਪਤਾ ਚੱਲੀ ਜਦੋਂ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲਣ ਗਈ। ਡਾਕਟਰ ਨੇ ਮੈਨੂੰ ਦੱਸਿਆ ਵੀ ਉਹਨਾਂ ਨੂੰ ਦਿਲ ਦੀ ਬਿਮਾਰੀ ਦੀ ਪ੍ਰੋਬਲਮ ਕੁਛ ਜ਼ਿਆਦਾ ਹੀ ਹੋਈ ਪਈ ਆ, ਉਹ ਇਕੱਲੇ ਨਹੀਂ ਰਹਿ ਸਕਦੇ, ਕੱਲ੍ਹ ਕੱਲ੍ਹ ਨੂੰ ਉਹ ਬਿਮਾਰ ਹੋ ਗਏ, ਉਹਨਾਂ ਨੂੰ ਤਾਂ ਉੱਥੇ ਕੋਈ ਸਾਂਭਣ ਵਾਲਾ ਵੀ ਨਹੀਂ ਹੈਗਾ। ਬਸ ਆਹੀ ਟੈਨਸ਼ਨ ਕਰਕੇ ਨਾ ਮੇਰਾ ਇੱਥੇ ਜੀ ਨਹੀਂ ਲੱਗਦਾ, ਤਾਂ ਹੀ ਮੈਂ ਮੰਮੀ ਨੂੰ ਵਾਰ ਵਾਰ ਮਿਲਣ ਜਾਂਦੀ ਹਾਂ। ਬਸ ਇਹੀ ਗੱਲ ਸੀ ਬਾਪੂ ਜੀ, ਤਾਂ ਕਰਕੇ ਮੈਂ ਇਹਨੂੰ ਇਹਦੀ ਮੰਮੀ ਕੋਲ ਛੱਡ ਆਇਆ ਸੀ, ਉਹ ਬਿਮਾਰ ਰਹਿੰਦੀ ਹੈ, ਇਹ ਵੀ ਜੀ ਨਹੀਂ ਲਾਉਂਦੀ ਸੀ ਉਹਦੇ ਬਿਨਾਂ। ਇਹ ਗੱਲ ਸੀ, ਤੁਸੀਂ ਮੈਨੂੰ ਪਹਿਲੇ ਦੱਸ ਦਿੰਦੇ ਨਾ, ਮੈਂ ਤਾਂ ਕੁਛ ਹੋਰ ਹੀ ਸੋਚੀ ਜਾਂਦਾ ਸੀ। ਬਾਪੂ ਜੀ ਬਸ ਸਾਡੇ 'ਚ ਹਿੰਮਤ ਹੀ ਨਹੀਂ ਹੋਈ ਤੁਹਾਡੇ ਨਾਲ ਗੱਲ ਕਰਨ ਦੀ, ਨਾ ਹੀ ਸਾਨੂੰ ਸਮਝ ਆ ਰਹੀ ਸੀ ਵੀ ਅਸੀਂ ਕੀ ਕਰੀਏ ਅਤੇ ਕੀ ਨਾ ਕਰੀਏ। ਚਲੋ ਬਾਪੂ ਜੀ ਤੁਸੀਂ ਟੈਨਸ਼ਨ ਨਾ ਲਓ, ਹੁਣ ਮੈਂ ਠੀਕ ਹੋ ਗਿਆ ਸਾਰਾ ਕੁਛ। ਠੀਕ ਹੋ ਹਾਂਜੀ ਬਾਪੂ ਜੀ, ਸਾਨੂੰ ਕਿਵੇਂ ਬੁਲਾਇਆ ਸੀ ਤੁਸੀਂ? ਮੈਂ ਤਾਂ ਐਂ ਬੁਲਾਇਆ ਸੀ ਪੁੱਤਰ, ਜਿਹੜੀ ਤੁਸੀਂ ਮੈਨੂੰ ਗੱਲ ਦੱਸੀ ਸੀ ਉਸ ਗੱਲ ਬਾਰੇ ਮੈਂ ਗੰਭੀਰ ਹੋ ਕੇ ਸੋਚਿਆ ਸੀ ਵੀ ਉਸ ਗੱਲ ਦੇ ਵਿੱਚ ਨਾਲੇ ਤਾਂ ਜੋਤ ਖੁਸ਼ ਰਹੂਗੀ ਤੇ ਨਾਲੇ ਆਪਣੀ ਮਾਂ ਦਾ ਖਿਆਲ ਰੱਖੂਗੀ, ਨਾਲੇ ਤੂੰ ਵੀ ਖੁਸ਼ ਰਹੇਗਾ। ਸਮਝ ਆ ਰਹੀ ਬਾਪੂ ਜੀ ਮੈਂ ਕਿਵੇਂ? ਬਾਪੂ ਜੀ ਇਹ ਕਿਵੇਂ ਹੋ ਸਕਦਾ ਵੀ ਮੈਂ ਵੀ ਖੁਸ਼ ਰਹਾਂ ਤੇ ਮੰਮੀ ਦਾ ਵੀ ਧਿਆਨ ਰੱਖਿਆ ਜਾਵੇ? ਨਾਲੇ ਪੁੱਤ ਤੇਰੀ ਮਾਂ ਬਿਮਾਰ ਰਹਿੰਦੀ ਹੈ, ਮੇਰੇ ਦੋ ਪੁੱਤ ਨੇ, ਜੇ ਤੀਸਰੀ ਉਹ ਆਜੂਗੀ ਨਾਲੇ ਤਾਂ ਉਹਦੀ ਇੱਥੇ ਦੇਖਭਾਲ ਹੋਜੂਗੀ ਤੇ ਨਾਲੇ ਠੀਕ ਰਹੂਗੀ ਪੁੱਤ। ਨਾਲੇ ਤੂੰ ਪਰੇਸ਼ਾਨ ਨਹੀਂ ਹੋਏਗੀ ਪੁੱਤ, ਤੇਰੀ ਖੁਸ਼ੀ ਤੇਰੀ ਮਾਂ 'ਚ ਹੈ ਤੇ ਸਾਡੀ ਖੁਸ਼ੀ ਤੇਰੀ 'ਚ। ਸੱਚੀ ਬਾਪੂ ਜੀ ਇੱਦਾਂ ਹੋ ਸਕਦਾ ਮੈਂ ਆਪਦੀ ਮਾਂ ਨੂੰ ਇੱਥੇ ਲੈ ਕੇ ਆ ਸਕਦੀ ਹਾਂ? ਆ ਸਕਦੇ ਹਾਂ ਪੁੱਤ, ਆਪਾਂ ਸਾਰੇ ਇੱਕ ਪਰਿਵਾਰ ਬਣ ਕੇ ਰਹਾਂਗੇ ਪੁੱਤ। ਬਾਪੂ ਜੀ ਸੱਚੀ ਕਹਾਂ ਮੈਂ ਤਾਂ ਡਰਦੀ ਸੀ ਤੁਹਾਡੇ ਕੋਲ ਆਹ ਗੱਲ ਕਰਨ ਨੂੰ, ਮੈਂ ਵੀ ਨਾ ਇਹੀ ਸੋਚ ਰਹੀ ਸੀ ਵੀ ਜੇ ਮਾਂ ਇੱਥੇ ਆਵੇ ਤਾਂ ਚੰਗਾ ਹੋਊਗਾ, ਤੁਸੀਂ ਤਾਂ ਇਹ ਗੱਲ ਕਹਿ ਕੇ ਮੇਰੇ ਮਨ ਦਾ ਬੋਝ ਹੀ ਹਲਕਾ ਕਰਤਾ। ਜੇ ਬਾਪੂ ਜੀ ਕੋਈ ਇਤਰਾਜ਼ ਨਾ ਹੋਵੇ ਤਾਂ ਫਿਰ ਕੱਲ੍ਹ ਹੀ ਲੈ ਆਉਂਦੇ ਅਸੀਂ। ਹਾਂ ਲਿਆਓ ਪੁੱਤ ਲਿਆਓ, ਹਾਂ ਇਤਰਾਜ਼ ਮੈਨੂੰ ਕਹਦਾ। ਚੱਲ ਠੀਕ ਹੈ ਬਾਪੂ ਜੀ। ਹਾਂ ਠੀਕ ਹੈ ਠੀਕ ਹੈ ਠੀਕ ਹੈ। ਪੁੱਤ ਇੱਥੇ ਕਿਵੇਂ ਲੈ ਕੇ ਆਉਂ? ਥੋੜ੍ਹੇ ਦਿਨ ਪਹਿਲਾਂ ਤਾਂ ਮੈਂ ਮਿਲ ਕੇ ਗਈ ਸੀ, ਮੈਨੂੰ ਐਂ ਕਿਉਂ ਲੱਗਦਾ ਜਿਵੇਂ ਤੁਸੀਂ ਆਪਦੇ ਕੋਲੇ ਰੱਖਣ ਵਾਸਤੇ ਲੈ ਕੇ ਆਏ ਹੋ। ਹਾਂ ਭੈਣ ਜੀ ਇਹ ਗੱਲ ਸਹੀ ਹੈ, ਤੁਹਾਨੂੰ ਇਸ ਕਰਕੇ ਇੱਥੇ ਲਿਆਂਦਾ ਵੀ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਬਣ ਕੇ ਰਹੋ, ਅਤੇ ਜੋਤ ਵੀ ਤੁਹਾਡੇ ਬਿਨਾਂ ਉਦਾਸ ਰਹਿੰਦੀ ਹੈ, ਇਹਦੀ ਉਦਾਸੀ ਸਭ ਤੋਂ ਦੇਖੀ ਨਹੀਂ ਜਾਂਦੀ, ਇਸ ਕਰਕੇ ਤੁਹਾਨੂੰ ਇੱਥੇ ਲੈ ਕੇ ਆਏ ਹਾਂ ਅਸੀਂ ਵੀ ਸਾਡੇ ਨਾਲ ਰਹੋਗੇ, ਸਾਰਾ ਪਰਿਵਾਰ ਇਕੱਠਾ ਰਹੋਗੇ। ਨਹੀਂ ਭਾਅ ਜੀ ਮੈਂ ਕੁੜਮਚਾਰੀ ਦੇ ਵਿੱਚ ਕਿਵੇਂ ਰਹਿ ਸਕਦੀ ਹੈਗੀ, ਮੈਂ ਤਾਂ ਇੱਕ ਸਿਰਫ ਤਿੱਤ ਤਿਉਹਾਰ 'ਤੇ ਆ ਸਕਦੀ ਹੈਗੀ, ਮੇਰੇ ਵੀ ਘਰ ਹੈ। ਨਹੀਂ ਬੇਬੇ ਜੀ ਇਹ ਸਹੀ ਕਹਿ ਰਹੇ ਆ ਬਾਪੂ ਜੀ, ਤੁਸੀਂ ਇੱਥੇ ਰਹੋਗੇ, ਨਾਲੇ ਤੁਹਾਨੂੰ ਵੀ ਪਤਾ ਵੀ ਜੋਤ ਤੁਹਾਡੇ ਬਿਨਾਂ ਰਹਿ ਨਹੀਂ ਸਕਦੀ, ਤਾਂ ਕਰਕੇ ਅਸੀਂ ਸੋਚਿਆ ਵੀ ਤੁਸੀਂ ਇੱਥੇ ਸਾਡੇ ਪਰਿਵਾਰ ਦਾ ਹਿੱਸਾ ਬਣ ਕੇ ਰਹੋਗੇ। ਦੇਖੋ ਭੈਣ ਜੀ ਇਹ ਜੋਤ ਹੈ ਇਹਨੇ ਤੁਹਾਡੀ ਬਹੁਤ ਚਿੰਤਾ ਰਹਿੰਦੀ ਹੈ, ਤਾਂ ਚਿੰਤਾ ਤਾਂ ਬੰਦੇ ਨੂੰ ਉਦਾਸ ਹੀ ਰੱਖਦੀ ਹੈ, ਖੁਸ਼ ਨਹੀਂ ਰੱਖਦੀ, ਇਸ ਕਰਕੇ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਤੁਸੀਂ ਇੱਥੇ ਰਹੋ ਸਾਡੇ ਪਰਿਵਾਰ ਦਾ ਹਿੱਸਾ ਬਣ ਕੇ, ਨਾਲੇ ਇਹ ਖੁਸ਼ ਰਹੂਗੀ ਅਤੇ ਨਾਲੇ ਚਾਰ ਤਾਂ ਜਣੇ ਆ ਅਸੀਂ, ਪੰਜਵੇਂ ਜੇ ਤੁਸੀਂ ਆ ਜਾਓਗੇ ਤਾਂ ਕੀ ਫਰਕ ਪੈਂਦਾ ਭਾਅ ਜੀ? ਪਰ ਲੋਕ ਕੀ ਕਹਿਣਗੇ ਵੀ ਮਾਂ ਆ ਕੇ ਧੀ ਦੇ ਘਰ ਰਹਿ ਰਹੀ ਆ, ਇਹ ਚੰਗਾ ਨਹੀਂ ਲੱਗਦਾ, ਮੈਨੂੰ ਮੇਰੇ ਘਰ ਹੀ ਜਾਣ ਦਿਉ, ਮੈਂ ਆਪਣੇ ਘਰ ਹੀ ਰਹਿ ਲੂੰਗੀ, ਮੈਂ ਉੱਥੇ ਖੁਸ਼ ਹਾਂ, ਮੇਰੀ ਧੀ ਇੱਥੇ ਖੁਸ਼ ਹੈ, ਮੈਨੂੰ ਬਹੁਤ ਵਧੀਆ ਲੱਗਦਾ। ਦੇਖੋ ਭੈਣ ਜੀ ਲੋਕ ਬੋਲੀ ਜਾਂਦੇ ਤਾਂ ਬੋਲੀ ਜਾਣ ਦਿਉ, ਧੀਆਂ ਨੂੰ ਪੇਕਿਆਂ ਦਾ ਮੋਹ ਹੁੰਦਾ,
तो सहुरां नूं भी उन्हां दी भावना की कदर करनी चाहिए है। हैं जे तुसीं रहोगे इत्थे तो आप सारा परिवार रल के रहांगे। हाँ मम्मी मेरी गल सुनो, तुसीं भी बीमार रहने हो ते मैनू ना बस थोड़ी फिक्र लगी रहिंदी है। जे कल कलानू तुसीं इत्थे ज़्यादा बीमार हो गए तुहानूं सांभण वाला कौन है? मेरे तो बिना तो थोड़ा है भी कोई नहीं ना। इस करके कहनी हाँ मम्मी, देखो ना तो मैं थोनू छड्ड सकदी कल्ले नूं, ना मैं ये घर छड्ड सकदी हाँ। तुसीं मेरी खुशी लई प्लीज़ इत्थे रह पो। चलो मर्जी अति है थोड़ी, जिमें थोड़ा फैसला उमें ठीक है। चल मानी गई मां हुण। हाँ जी सत श्री अकाल जी, होप आ तुहानूं साडी अज दी वीडियो वधिया लगी होगी। जे तुहानूं साडी वीडियो वधिया लगी तां लाइक करो, कमेंट करो, वध तों वध शेयर भी करो, चैनल नूं सबसक्राइब भी जरूर कर दिओ। धन्नवाद जी।